ਮੇਰੀ ਅੱਧ ਦੋਨੋਂ ਬੇਟੀਆਂ, ਇੱਕ ਬੇਟੀ ਇੱਕ ਭਾਣਜੀ, ਸਰ ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ, ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਨਹੀਂ ਆਈਆਂ ਸੀ, ਅਜਨਛੇ ਤੋਂ ਚਲੇ ਗਈਆਂ ਜੀ ਬਿਨਾਂ ਦੱਸੇ ਘਰ ਤੋਂ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ, ਥਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੇਲੇ ਐਕਸ਼ਨ 'ਚ ਗੱਲ ਲਈ ਅਤੇ ਸਰ ਉਹਨਾਂ ਨੂੰ ਬੇਨਤੀ ਕੀਤੀ ਅਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ ਲੋਕੇਸ਼ਨ ਦੇਖ ਕੇ, ਅਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਨਾਂ ਦੇ। ਹਾਂਜੀ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਗੜਸ਼ੰਕਰ ਥਾਣਾ ਪੁਲਿਸ ਦਾ ਜੀ, HOS ਸਾਹਿਬ ਦਾ ਜੀ, ਸਾਡੇ ਮੁਖੀ ਥਾਣਾ ਮੁਖੀ ਸਰ ਜੀ, ਔਰ ਸਾਡੇ ਮੁਨਸ਼ੀ ਸਾਹਿਬ ਜੀ ਸਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਕਿ ਮੇਰੀਆਂ ਬੱਚੀਆਂ ਨੂੰ ਲੱਭਿਆ ਔਰ ਹੈਂਡ ਓਵਰ ਕੀਤਾ ਜੀ ਮੈਨੂੰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ। ਅੱਜ ਸਾਨੂੰ ਤਕਰੀਬਨ 6 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਵਾਸੀ ਮੌਲਾਬਾਦਪੁਰ ਤੋਂ ਕਿ ਉਹਨਾਂ ਦੀ ਬੇਟੀ ਅਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ, ਉਮਰ ਕਰੀਬ 12-13 ਸਾਲ ਹੈਗੀਆਂ, ਅਤੇ ਉਹ ਦੁਕਾਨ 'ਤੇ ਸੌਦਾ ਲੈਣ ਗਈਆਂ ਸੀ ਅਤੇ ਉਹ ਵਾਪਸ ਨਹੀਂ ਆਈਆਂ, ਅਤੇ ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਈਲ ਵੀ ਪਤਾ ਲੱਗਾ ਸੀ। ਅਸੀਂ ਫਿਰ ਤੁਰੰਤ ਉਸੇ ਟਾਈਮ 'ਤੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮੁਕੇਰੀਆਂ ਆਉਂਦੀ ਸੀ, ਅਸੀਂ ਮੁਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਵਾਰਸਾਂ ਦੇ ਹਵਾਲੇ ਜਿਹੜੀ ਹੈਗੀ ਇਹਨਾਂ ਦੇ ਪੇਰੈਂਟਸ ਲਈ ਕਰ ਦਿੱਤਾ ਜੀ। ਇਹ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮੈਸੇਜ ਮਿਲੀ ਹੈ ਉਸੇ ਟਾਈਮ ਤੁਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ, ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰਪੁਰ ਆਈ ਸੀਗੀ ਔਰ ਉਹ ਤੋਂ ਬਾਅਦ ਸੈਕਿੰਡ ਲੋਕੇਸ਼ਨ ਉਹਨਾਂ ਦੀ ਮੁਕੇਰੀਆਂ ਆਈ, ਅਸੀਂ ਮੁਕੇਰੀਆਂ ਉਸੇ ਟਾਈਮ ਮੌਕੇ 'ਤੇ ਪੁੱਜ ਗਏ, ਤਕਰੀਬਨ 2 ਘੰਟੇ ਦੇ ਵਿੱਚ ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ। ਹਾਂਜੀ, ਬੱਚਿਆਂ ਤੋਂ ਜਿਹੜੀ ਹੈਗੀ ਹੈ ਪਿਆਰ ਨਾਲ ਪੁੱਛਗਿੱਛ ਕੀਤੀ ਗਈ ਹੈ, ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ, ਅਸੀਂ ਘੁੰਮਣਾ ਚਾਹੁੰਦੀਆਂ ਸੀ ਕਿਤੇ, ਅਸੀਂ ਉਸ ਮਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਘਰੋਂ ਨਿਕਲੀਆਂ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ, ਉਹੀ 200 ਰੁਪਇਆ ਇਹਨਾਂ ਕੋਲ ਕਿਰਾਇਆ ਸੀਗਾ, ਉਸੇ ਕਿਰਾਏ ਨਾਲ ਜਿਹੜੀ ਇਹ ਮੁਕੇਰੀਆਂ ਪਹੁੰਚ ਗਈਆਂ ਸੀ। ਗੜਸ਼ੰਕਰ ਤੋਂ 22 ਬੱਸ ਗਈਆਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਮੁਕੇਰੀਆਂ 22 ਬੱਸ ਚਲੀ। ਨਹੀਂ, ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ, ਇਹਨਾਂ ਦੀ ਕੋਈ ਉੱਧਰ ਰਿਸ਼ਤੇਦਾਰ ਨਹੀਂ, ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ, ਬੱਚੇ ਹੈਗੇ ਛੋਟੇ, ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਆ, ਅਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੀ ਵਾਰਸਾਂ ਦੇ ਹੈਂਡਓਵਰ। ਮੇਰੀਆਂ ਦੋਨੋਂ ਬੇਟੀਆਂ, ਇੱਕ ਬੇਟੀ ਇੱਕ ਭਾਣਜੀ, ਸਰ ਉਹ ਦੁਕਾਨ ਤੋਂ ਸੌਦਾ ਲੈਣ ਗਈਆਂ ਸੀ, ਲੇਕਿਨ ਸੌਦਾ ਲੈਣ ਤੋਂ ਬਾਅਦ ਘਰ ਵਾਪਸ ਨਹੀਂ ਆਈਆਂ ਸੀ, ਅਜਨਛੇ ਤੋਂ ਚਲੇ ਗਈਆਂ ਜੀ ਬਿਨਾਂ ਦੱਸੇ ਘਰ ਤੋਂ। ਅਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਭਾਲ ਕਰਨ ਤੋਂ ਬਾਅਦ ਪੁਲਿਸ ਥਾਣੇ ਆਪਣੇ ਇਤਲਾਹ ਦਿੱਤੀ ਜੀ, ਥਾਣਾ ਇੰਚਾਰਜ ਸਾਹਿਬ ਨੇ ਸਾਡੀ ਗੱਲ ਸੁਣ ਕੇ ਜੀ ਉਸੇ ਵੇਲੇ ਐਕਸ਼ਨ 'ਚ ਗੱਲ ਲਈ ਅਤੇ ਸਰ ਉਹਨਾਂ ਨੂੰ ਬੇਨਤੀ ਕੀਤੀ, ਅਤੇ ਇਹਨਾਂ ਨੇ ਵੀ ਸਾਡੇ ਨਾਲ ਜਾ ਕੇ ਸਾਡੀ ਲੜਕੀਆਂ ਦੀ ਭਾਲ ਕੀਤੀ ਲੋਕੇਸ਼ਨ ਦੇਖ ਕੇ, ਅਤੇ ਉਹਨਾਂ ਨੂੰ ਇੱਕਦਮ ਮਤਲਬ ਕੈਚ ਕਰ ਲਿਆ ਜੀ ਇਹਨਾਂ ਦੇ। ਹਾਂਜੀ, ਮੈਂ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਆਪਣੇ ਗੜਸ਼ੰਕਰ ਥਾਣਾ ਪੁਲਿਸ ਦਾ ਜੀ, HOS ਸਾਹਿਬ ਦਾ ਜੀ, ਸਾਡੇ ਮੁਖੀ ਥਾਣਾ ਮੁਖੀ ਸਰ ਜੀ, ਔਰ ਸਾਡੇ ਮੁਨਸ਼ੀ ਸਾਹਿਬ ਜੀ ਸਰ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਕਿ ਮੇਰੀਆਂ ਬੱਚੀਆਂ ਨੂੰ ਲੱਭਿਆ ਔਰ ਹੈਂਡ ਓਵਰ ਕੀਤਾ ਜੀ ਮੈਨੂੰ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਇਹਨਾਂ ਦਾ। ਅੱਜ ਸਾਨੂੰ ਤਕਰੀਬਨ 6 ਵਜੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਗੁਰਦਿਆਲ ਕੁਮਾਰ ਪੁੱਤਰ ਗੁਰਬਖਸ਼ ਰਾਮ ਵਾਸੀ ਮੌਲਾਬਾਦਪੁਰ ਤੋਂ ਕਿ ਉਹਨਾਂ ਦੀ ਬੇਟੀ ਅਤੇ ਪਲੱਸ ਉਹਨਾਂ ਦੀ ਭਾਣਜੀ ਉਹਨਾਂ ਕੋਲ ਜਿਹੜੀ ਛੁੱਟੀਆਂ ਕੱਟਣ ਆਈ ਸੀਗੀ, ਉਮਰ ਕਰੀਬ 12-13 ਸਾਲ ਹੈਗੀਆਂ, ਅਤੇ ਉਹ ਦੁਕਾਨ 'ਤੇ ਸੌਦਾ ਲੈਣ ਗਈਆਂ ਸੀ ਅਤੇ ਉਹ ਵਾਪਸ ਨਹੀਂ ਆਈਆਂ, ਅਤੇ
ਔਰ ਜਾਂਦੀਆਂ ਹੋਈਆਂ ਲੜਕੀਆਂ ਕੋਲ ਇੱਕ ਮੋਬਾਈਲ ਵੀ ਪਤਾ ਲੱਗਾ ਸੀ। ਅਸੀਂ ਫਿਰ ਤੁਰੰਤ ਉਸੇ ਟਾਈਮ 'ਤੇ ਮੋਬਾਈਲ ਦੀ ਲੋਕੇਸ਼ਨ ਪਤਾ ਕਰਕੇ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਦੀ ਲੋਕੇਸ਼ਨ ਮੁਕੇਰੀਆਂ ਆਉਂਦੀ ਸੀ, ਅਸੀਂ ਮੁਕੇਰੀਆਂ ਤੋਂ ਉਹਨਾਂ ਨੂੰ ਜਿਹੜਾ ਰਿਕਵਰ ਕਰਕੇ ਅੱਜ ਉਹਨਾਂ ਦੇ ਜਿਹੜੇ ਵਾਰਸਾਂ ਦੇ ਹਵਾਲੇ ਜਿਹੜੀ ਹੈਗੇ ਇਹਨਾਂ ਦੇ ਪੇਰੈਂਟਸ ਦੇ ਘਰ ਦਿੱਤਾ ਜੀ। ਇਹ ਜਿਸ ਵੇਲੇ ਸਾਨੂੰ ਇਨਫੋਰਮੇਸ਼ਨ ਮੈਸੇਜ ਮਿਲੀ ਹੈ ਉਸੇ ਟਾਈਮ ਤੁਰੰਤ ਅਸੀਂ ਜਿਹੜੀ ਉਹਦੀ ਲੋਕੇਸ਼ਨ ਲਈ, ਲੋਕੇਸ਼ਨ ਉਹਨਾਂ ਦੀ ਪਹਿਲਾਂ ਹੁਸ਼ਿਆਰਪੁਰ ਆਈ ਸੀਗੀ ਔਰ ਉਹ ਤੋਂ ਬਾਅਦ ਸੈਕਿੰਡ ਲੋਕੇਸ਼ਨ ਉਹਨਾਂ ਦੀ ਮੁਕੇਰੀਆਂ ਆਈ। ਅਸੀਂ ਮੁਕੇਰੀਆਂ ਉਸੇ ਟਾਈਮ ਮੌਕੇ 'ਤੇ ਪੁੱਜ ਗਏ, ਤਕਰੀਬਨ 2 ਘੰਟੇ ਦੇ ਵਿੱਚ ਅਸੀਂ ਲੜਕੀਆਂ ਨੂੰ ਜਿਹੜਾ ਹੈਗਾ ਰਿਕਵਰ ਕਰਕੇ ਔਰ ਇਹਦੇ ਜਿਹੜੇ ਪੇਰੈਂਟਸ ਦੇ ਹਵਾਲੇ ਕਰ। ਹਾਂਜੀ, ਬੱਚਿਆਂ ਤੋਂ ਜਿਹੜੀ ਹੈਗੀ ਹੈ ਪਿਆਰ ਨਾਲ ਪੁੱਛਗਿੱਛ ਕੀਤੀ ਗਈ ਹੈ। ਬੱਚਿਆਂ ਨੇ ਦੱਸਿਆ ਕਿ ਸਾਡਾ ਦਿਲ ਕਰਦਾ ਸੀਗਾ ਵੀ ਅਸੀਂ ਕਿਤੇ ਘੁੰਮ ਕੇ ਆਈਏ, ਅਸੀਂ ਘੁੰਮਣਾ ਚਾਹੁੰਦੀਆਂ ਸੀ ਕਿਤੇ। ਅਸੀਂ ਉਸ ਮਨ ਦੇ ਜਿਹੜੇ ਸ਼ੌਕ ਨੂੰ ਪੂਰਾ ਕਰਨ ਦੇ ਲਈ ਜਿਹੜੀ ਘਰੋਂ ਨਿਕਲੀਆਂ ਸੀ, ਸਾਨੂੰ ਨਹੀਂ ਸੀ ਪਤਾ ਹੈਗਾ ਕਿ ਆਪਾਂ ਐਡੀ ਦੂਰ ਚਲੇ ਜਾਣਾ। ਉਹੀ 200 ਰੁਪਏ ਇਹਨਾਂ ਕੋਲ ਕਿਰਾਇਆ ਸੀਗਾ, ਉਸੇ ਕਿਰਾਏ ਨਾਲ ਜਿਹੜੀ ਇਹ ਮੁਕੇਰੀਆਂ ਪਹੁੰਚ ਗਈਆਂ ਸੀ। ਗੜਸ਼ੰਕਰ ਤੋਂ 22 ਬੱਸ ਗਈਆਂ ਹੁਸ਼ਿਆਰਪੁਰ, ਹੁਸ਼ਿਆਰਪੁਰ ਤੋਂ ਫਿਰ ਮੁਕੇਰੀਆਂ 22 ਬੱਸ ਚਲੇ ਗਈਆਂ। ਨਹੀਂ, ਇਹਨਾਂ ਵੱਲ ਪਹਿਲਾਂ ਕਦੇ ਉੱਧਰ ਨਹੀਂ ਗਏ, ਇਹਨਾਂ ਦੀ ਕੋਈ ਉੱਧਰ ਰਿਸ਼ਤੇਦਾਰੀ ਨਹੀਂ। ਇਹ ਤਾਂ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਕਿ ਆਪਾਂ ਘੁੰਮਣ ਜਾਣਾ ਹੈਗਾ, ਬੱਚੇ ਹੈਗੇ ਛੋਟੇ, ਇਸ ਕਰਕੇ ਜਿਹੜੇ ਹੈਗੇ ਆ ਉਸੇ ਵੇਵ ਦੇ ਵਿੱਚ ਆ ਕੇ ਚਲੇ ਗਏ ਆ, ਅਤੇ ਜਿਹੜਾ ਕਿ ਇਹਨਾਂ ਨੂੰ ਰਿਕਵਰ ਕਰਕੇ ਇਹਨਾਂ ਦੇ ਵਰਸਾਂ 'ਤੇ ਹੈਂਡਓਵਰ।